हेलो स्टूडेंट, सारे प्यार भरी सत श्री अकाल। जिन्हें भी बच्चे मास्टर कैडर की तैयारी कर रहे हैं उन्होंने वास्ते एक अज की नवी वीडियो जी है, दैट इज़ टिप्स एंड ट्रिक्स या फिर स्ट्रैटेजीज़ के मास्टर कैडर तुसी घर बैठे किमें तैयारी करनी है ना। तुसी बड़िया ऐडा देखिया होनी है, उन्होंने ऐडा च दसदे जी कि घर बैठे कमाएं। असी तो वास्ते लैके आए हैं कि घर बैठे तैयारी करें, लेकिन उस तैयारी करने तुसी किस किस तरीके तैयारी कर सकते हो, तुहानू क्या क्या तैयार करना चाहिए है, किमें तैयार करना चाहिए, तुसी कि चीज़ पर ज़्यादा फोकस करना, कि घट फोकस करना। मेरे को 5, 7, 10 पॉइंट है जो बेसिक पॉइंट्स जिन्हें मैं गल करा, क्योंकि देखो जो बेसिक पॉइंट्स है जे थोड़े तो बेसिक्स अच्छे हैं, फाउंडेशन अच्छी है, तो तुसी जिड़ी मर्जी बड़ी बिल्डिंग जी है खड़ी कर लो। मास्टर कैडर का पेपर कोई एड्डा बड़ा पेपर है नहीं, लेकिन मास्टर कैडर की गहराई ये है कि सिलेबस बहुत ज़्यादा होंगे है, तुहानू कवर करना पैंदा, 3-3 सबजैक्ट्स का करना पैंदा है। 8वीं 9वीं 10वीं तो स्टार्ट करके 11वीं 12वीं BSc 1 2 3 तो जिदे तुसी पोस्ट ग्रैड की हुई है मेजर सबजैक्ट्स हो गए। इन्ना ज़्यादा सिलेबस घर बैठे कवर करना और बड़े घट टाइम कवर करना या 100 दिन कवर करना, उदे वास्ते देखो एक मजबूत दिल चाहिदा ते मजबूत एक मानसिक स्थिति भी चाहिए है जिसे तुसी बैठ के अपने आप में तैयारी वधिया तरीके नाल कर सकते हो। हुण सवाल पैदा हुंदा है कि सब तो पहले किहड़ी जिहड़ी जरूरी चीज़ है जिहड़ी तुहाडे वास्ते जरूरी है कि तैयारी शुरू करन ते पहले जिहड़ा काम तुसी करना है, उच नंबर 1 याद रखिए, तुहानू रीडिंग की हैबिट होना बड़ा जरूरी है। देखो तुसी जे मैरिड हो, घर च काम कर रहे हो या सर्विस कर रहे हो, नौकरी कर रहे हो, तुसी शाम को 5 बजे वापस आ रहे हो, तो टीवी देखने की आदत जी है तुहानू वो छड़नी पैनी है, तो हुण रीडिंग हैबिट दे तुहानू आना पैना है। रीडिंग हैबिट्स पहला पॉइंट जी टिप है मेरी जिहड़ा तुहाडा पेपर क्रैक करन च हैल्प करेगी, सब तो ज़्यादा इंपॉर्टेंट और बेसिक है कि तुहाडी रीडिंग हैबिट किवें दी है। यू शुड बी अ वेरी वेरी क्विक रीडर, बहुत ज़्यादा बड़े क्विक रीडर तुहानू होना चाहिए है, तुहाडी रीडिंग स्पीड बहुत फास्ट होनी चाहिए है। एग्जाम्पल वास्ते देखो तुसी रोड पर चले हो, रोड पर चले तुसी जदे हो तुसी 80 की स्पीड ना गड्डी चला रहे हो, तो उसलिए जिन्नी तेज़ गड्डी होनी तुहाडा उन्ना ध्यान तुहाडा रोड पर होएगा, तो तुसी फोकस्ड अप्रोच नाल अगे वधोगे। सपोज़ करो तुसी हुण जदों तेज़ चल रहे हो तो गड्डे भी देख रहे हो, किसी आदमी नूं भी देख रहे हो, कोई जानवर नूं भी देख रहे हो कि कोई एक्सीडेंट ना तुहाडा हो जाए। जे जिन्नी स्लो स्पीड ना तुसी चलना है उदे तुसी ये देख लो कि तुसी साइडर भी खब्बे पासे भी देखते हो, सज्जे पासे भी देखते हो, तो तुसी सामने भी देखते हो, तो हो सकता कि तुहाडा ध्यान इधर उधर होवे, तुहाडा एक्सीडेंट हो जाए। लाइकवाइज जिहड़ा क्विक रीडर हुंदा उहदा ध्यान फोकस किथे रहिंदा है, बैठे बैठे किताब से, वो ज़्यादा वधिया चीज़ों याद करता है, लर्न करता है। तो जिहड़ा स्लो रीडर हुंदा है वह अमरीका भी घूमता बैठा बैठा, तो इंग्लैंड भी जाके आता है, तो नाल दे नाल वह नौकरी के खाब भी लैंदा कि मैं मास्टर बन गया, बच्चों को मैं कुट रहा है बैठ के क्लास। तुसी मेरा पॉइंट समझ रहे हो, क्विक रीडिंग दिस इज़ पॉइंट 1। सैकेंड मैं गल करांगा जी कि टाइम मैनेजमेंट। देखो हुण तुहाडे कोल जे तुसी वर्किंग हो तो टाइम घट है, तुहानू 100 डेज़ का टाइम है, अगे मौका बार बार नहीं आता है, अपने टाइम को मैनेज करना पैंदा। रोज़ दे तुसी घट 6 घंटे जरूर कटने, मैं 12 नहीं कह लगा, पहले मैं 12 कह लगा सी, पर मैं हुण 6 ते आ गया। 6 दे सिर्फ इस करके कि 6 घंटे कंसिस्टेंट और कॉन्टीन्यूस 3 एग्जाम होने चाहिए थोड़े, जिन्ना बढ़ा सकते हो टाइम बढ़ा लो, उस कोई दिक्कत नहीं है। हुण तुसी पर सब्जेक्ट किन्ना टाइम किनू देना है वो तुहाडी अपनी कमजोरी हैगी है। तो सैकेंड टिप है कि टाइम नू मैनेज करना प्रॉपरली। नैक्सट थर्ड पॉइंट मेरा यह हैगा कि जो तुसी पढ़ाई स्टार्ट करते हो तो साढ़े देखो फैकल्टी जी है, मैं उन्होंने सारे तो ही टिप्स ले है, मेरे कल नहीं है कोई टिप्स है, सारी फैकल्टी का योगदान है, जिन्हें भी बैठे हैं सारे इतने। मैं वैसे तो कैमरा घुमा के तुम दिखा सकता, लेकिन फिर भी सब का यह कहना है कि एक रिकॉल एंड प्रैक्टिस वाला फॉर्मूला अप्लाई करो, या फिर 10-1 फॉर्मूला उन्होंने दसिया सानू कि तुसी उस चीज़ को कर सकते हो। वो एक्चुअल फॉर्मूला क्या है, वो फॉर्मूला बड़ा सिंपल है कि तुसी मान लो 10 पेज कोई चीज़ पढ़ी है, उन्होंने समराइज़ करो 1 पेज, दैट इज़ 10-1 फॉर्मूला, और एक तो उपर नहीं जाना है। कहण का भाव यह है कि तुसी देखो हर चीज़ हर लिखी हुई चीज़ इंपॉर्टेंट नहीं है, लेकिन जो इंपॉर्टेंट है उन्होंने 1 पेज समराइज़ करो, वह तुसी नोट्स नाल बनाते जाओ हर चीज़ है, चाहे वो मैथ्स है, चाहे फिजिक्स है, चाहे केमिस्ट्री है, चाहे बॉटनी है, जोलॉजी है, जो मर्जी है। तो दिस इज़ 1 के रिकॉल एंड प्रैक्टिस, 10-1 फॉर्मूला याद रखो। नैक्सट है ये देखो एक बड़ी विचित्र जही गल मेरे सामने आई है कि सुनो तुहानू भी अटपटा लगेगा कि मास्टर कैडर के एग्जाम च कोई नवे क्वेश्चन ज़्यादा फ्रेम नहीं किए जाते हैं। ज़्यादा मैं इस करके कह रहा कि हो सकता तुसी ऑब्जेक्शन करो कि मैं जे बोल दिया कि नहीं किए जाते फ्रेम, लेकिन फ्रेम नहीं किए जाते हैं, इधर उधर क्वेश्चन चक के पेपर पाया जाता है, चाहे वह मैरिटोरियस का है, चाहे लैक्चर कैडर का है, चाहे मास्टर कैडर का है, चाहे TGT, चाहे PGT, चाहे राजस्थान, गुजरात, महाराष्ट्र,
ਜਿੱਥੋਂ ਮਰਜ਼ੀ ਦਾ ਲੈ ਲਓ ਤੁਸੀਂ, ਉੱਥੋਂ ਚੱਕ ਚੁੱਕ ਕੇ ਇੱਥੇ ਤੁਹਾਡੇ ਅੱਗੇ ਸੱਟੇ ਜਾਂਦੇ ਆ। ਇੱਕ ਤੁਹਾਡੇ ਵਾਸਤੇ ਹਿੰਟ ਵੀ ਹੈਗਾ ਇਹ ਕਿ ਤੁਸੀਂ ਤਿਆਰੀ ਜਦੋਂ ਕਰਨੀ ਹੈ ਤਾਂ ਉਸ ਵੇਲੇ ਤੁਸੀਂ ਜੇ ਡਿਫਰੈਂਟ ਸਟੇਟਸ ਦੀਆਂ ਕਿਤਾਬਾਂ ਚੱਕ ਕੇ ਵੀ ਤਿਆਰੀ ਕਰੋ, KBS, NBS, TJT, PGT, ਮਾਸਟਰ ਕੈਡਰ, ਲੈਕਚਰ ਕੈਡਰ, ਸਾਰਿਆਂ ਦੇ ਪੇਪਰ, ਮੈਰੀਟੋਰੀਅਸ, ਐਵਰੀਥਿੰਗ ਇਕੱਠਾ ਕਰੋ, ਚੱਕ ਕੇ ਤਿਆਰੀ ਕਰ ਲਓ। ਹੋ ਸਕਦਾ ਤੁਹਾਡੇ ਚਾਂਸ ਬਣ ਜਾਣ ਜੇ ਕਿਸਮਤ ਬਹੁਤ ਵਧੀਆ ਹੈਗੀ ਤੁਹਾਡੀ ਤਾਂ, ਲੇਕਿਨ ਕਿਸਮਤ ਮਿਹਨਤ ਨਾਲ ਬਣਦੀ ਹੈ ਅਤੇ ਉਹਦੇ ਵਾਸਤੇ ਯੂ ਨੀਡ ਦਿਸ ਵਨ, ਤੁਹਾਨੂੰ ਲੋੜ ਪੈਣੀ ਪੈਣੀ ਹੈ ਪੜ੍ਹਾਈ ਕਰਨ ਦੀ। ਉਹ ਵੀ ਕੁਇਕ ਰੀਡਿੰਗ, ਰਿਕਾਲ, 10-1 ਫਾਰਮੂਲਾ ਅਪਣਾਉਣਾ ਪੈਣਾ ਹੈ। ਦਿਸ ਇਹ ਗ੍ਰੇਟੈਸਟ ਟਿਪ ਹੈ ਵੈਸੇ, ਜੇ ਦਿਸ ਇਜ਼ ਦ ਸੀਕਰੇਟ ਵਨ, ਕਿ ਤੁਸੀਂ ਮਾਸਟਰ ਕੈਡਰ ਦੇ ਕੁਸ਼ਚਨ ਫਰੇਮ ਨਹੀਂ ਕੀਤੇ ਜਾਂਦੇ, ਇੱਧਰ ਉੱਧਰ ਚੱਕ ਕੇ ਪਾ ਜਾਂਦੇ ਆ, ਦਿਸ ਇਜ਼ ਵਨ। ਥਰਡ ਹੈ ਤੁਸੀਂ ਨਿਮੋਨਿਕਸ ਤਿਆਰ ਕਰੋ। ਨਿਮੋਨਿਕਸ ਤਿਆਰ ਕਰਨ ਦਾ ਮਤਲਬ ਹੈ ਕਿ ਜਿੱਦਾਂ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਕਿ ਕੀਪ ਪਾਟ ਕਲੀਨ ਔਰ ਫੈਮਿਲੀ ਗੈਟ ਅ ਸਿੱਖ, ਹੈ ਨਾ, ਕੀਪ ਤੇ ਕਿੰਗਡਮ, ਪੀ ਤੇ ਫਾਈਲਮ, ਸੀ ਤੇ ਕਲਾਸ, ਓ ਤੇ ਆਰਡਰ, ਐਫ ਤੇ ਫੈਮਿਲੀ, ਤੇ ਜੀ ਤੇ ਜੀਨਸ, ਤੇ ਐਸ ਤੇ ਸਪੀਸ਼ੀਜ਼। ਨਿਮੋਨਿਕਸ ਬਣਾਓ। ਇਹਦੇ ਵਾਸਤੇ ਮੈਂ ਦੇਖੋ ਇੱਕ ਆਪਣੇ ਫੋਨ 'ਤੇ ਤੁਹਾਨੂੰ ਦਿਖਾ ਦਿੰਦਾ, ਮੈਂ ਇਹ ਬੁੱਕ ਮੈਂ ਆਪਣੀ ਬੇਟੀ ਵਾਸਤੇ ਲਈ ਹੈ ਅਤੇ ਤੁਹਾਨੂੰ ਵੀ ਦਿਖਾ ਦਿੰਦਾ, ਦੇਖੋ ਤੁਸੀਂ ਵੀ ਦੇਖੋ ਇਹ ਕਿਤਾਬ ਜਿਹੜੀ ਹੈਗੀ ਹੈ, ਇਹ ਤੁਸੀਂ ਇਹ ਬੁੱਕ ਸਾਰੇ ਖਰੀਦੋ। ਇਹ ਮੈਂ ਛੋਟੇ ਬੱਚੇ ਵਾਸਤੇ ਖਰੀਦੀ ਹੈ, ਸ਼ੀ ਇਜ਼ 10 ਈਅਰ ਓਲਡ। ਤੁਸੀਂ ਆਪਣੇ ਵਾਸਤੇ ਖਰੀਦੋ, ਤੁਸੀਂ ਵੱਡੇ ਬੱਚੇ ਹੋ ਨਾ, ਲੇਕਿਨ ਮੈਮਰੀ ਟੈਕਨੀਕਸ ਦੀ ਲੋੜ ਸਾਰਿਆਂ ਨੂੰ ਪੈਂਦੀ ਹੈ। ਮੇਰੇ ਬੱਚੇ ਨੇ ਉਹਨਾਂ ਸਿਲੇਬਸ ਨਹੀਂ ਕਰਨਾ ਜਿੰਨਾ ਤੁਸੀਂ ਸਿਲੇਬਸ ਕਰਨਾ ਹੈ, ਅਤੇ ਇਸ ਕਰਕੇ ਤੁਸੀਂ ਅੱਜ ਤੱਕ ਇੱਕ ਇਹ ਕਿਤਾਬ ਔਡਰ ਕਰੋ। ਮੇਰਾ ਕੋਈ ਇਸ 'ਚ ਕਮਿਸ਼ਨ ਨਹੀਂ ਹੈਗਾ, ਨਾ ਮੈਂ ਜਾਣਦਾ ਕੌਣ ਹੈ ਬੰਦੇ ਇਹ, ਲੇਕਿਨ ਮੈਂ ਤੁਹਾਨੂੰ ਇਹਦਾ ਐਗਜ਼ਾਮਪਲ ਦਿੰਦਾ ਕਿ ਕਿਹਾ ਹੈ ਕਿ ਮੇਰੀ ਬੇਟੀ ਨੂੰ ਜਦੋਂ ਮੈਂ ਕਿਤਾਬ ਲੈ ਕੇ ਦਿੱਤੀ ਇਹ, ਅਤੇ ਉਹਦੇ 'ਚ ਮੈਨੂੰ ਉਹਨਾਂ ਨੇ ਮੈਨੂੰ ਮੇਰੀ ਬੇਟੀ ਨੇ ਮੈਨੂੰ ਇਹ ਗੱਲ ਕਹੀ ਕਿ ਪਾਪਾ ਦੇਖੋ ਇੱਦਾਂ ਹੈ, ਤੁਸੀਂ ਮੈਨੂੰ 20 ਵਰਡਸ ਕੋਈ ਵੀ ਦੇ ਦਿਉ, ਮੈਂ ਤੁਹਾਨੂੰ ਨਾ ਸੀਕੁਐਂਸ 'ਚ ਲਰਨ ਕਰਕੇ ਦੱਸ ਦੇਣੇ। ਮੈਂ ਕਿਹਾ ਚੱਲ ਲਿਖ ਦਿੰਦੇ, ਸਾਡਾ ਕਿਆ, ਵਿਹਲੇ ਬੈਠੇ ਹਾਂ। ਮੈਂ ਪੇਜ ਭਰਿਆ 20 ਵਰਡ ਲਿਖਤੇ, ਉਹਨੇ 5 ਮਿੰਟ 'ਚ ਮੈਨੂੰ ਉਹ 20 ਵਰਡ ਸੀਕੁਐਂਸ ਲਰਨ ਕਰਕੇ ਦੱਸਦੇ। ਸੀਕੁਐਂਸ, ਯੂ ਗੋਟ ਮਾਈ ਪੁਆਇੰਟ? ਮੇਰਾ ਕਹਿਣ ਦਾ ਮਤਲਬ ਹੈ ਸੀਕੁਐਂਸ, ਸੀਕੁਐਂਸ ਦਾ ਮਤਲਬ ਹੈ ਲਰਨ ਕੋਈ ਵੀ ਕਰ ਸਕਦਾ, ਲੇਕਿਨ ਸੀਕੁਐਂਸ ਲਰਨ ਕਰਨਾ ਇਟ ਇਜ਼ ਡਿਫੀਕਲਟ। ਫਿਰ ਉਹਨੇ ਮੈਨੂੰ ਟੈਕਨੀਕ ਦੱਸੀ ਜਿਹੜੀ ਉਹਨੇ ਇਸ ਬੁੱਕ 'ਚੋਂ ਪੜ੍ਹੀ ਸੀਗੀ। ਦੈਨ ਮੈਨੂੰ ਇਹ ਲੱਗਦਾ ਹੈ ਕਿ ਦੇਖੋ ਜਿਹੜੀਆਂ ਚੀਜ਼ਾਂ ਅਸੀਂ ਨਹੀਂ ਕੀਤੀਆਂ, ਜਿਹਨਾਂ ਚੀਜ਼ਾਂ ਦਾ ਐਕਸਪੋਜ਼ਰ ਨਹੀਂ ਹੈ ਸਾਨੂੰ ਜਿਹੜੀਆਂ ਚੀਜ਼ਾਂ ਦੀ ਲੋੜ ਹੈ, ਉਹ ਸਾਰੇ ਵੈਪਨ ਸਾਡੇ ਕੋਲ ਹੋਣੇ ਚਾਹੀਦੇ ਹੈ। ਤੋ ਸਭ ਤੋਂ ਵੱਡਾ ਵੈਪਨ ਸਾਡੀ ਮੈਮਰੀ ਵੀ ਹੈਗੀ ਹੈ, ਉਹਦੇ ਵਾਸਤੇ ਟੈਕਨੀਕਸ ਵੀ ਸਾਨੂੰ ਚਾਹੀਦੀਆਂ। ਕਿਤਾਬ ਲੈ ਲਿਓ, ਠੀਕ ਉਹ ਫਾਇਦਾ ਹੀ ਹੋਏਗਾ। ਮਾਸਟਰ ਕੈਡਰ ਤੁਸੀਂ ਕਿਤਾਬਾਂ ਖਰੀਦ ਰਹੇ ਹੋ, ਆਪਣੇ ਕੋਚਿੰਗ 'ਤੇ ਪੈਸੇ ਲਾ ਰਹੇ ਹੋ, ਘਰ ਬੈਠੇ ਤੁਸੀਂ ਕੁਐਸਚਨ ਬੈਂਕ ਵੀ ਮੰਗਾ ਰਹੇ ਹੋ, ਹੋਰ ਕਿਤਾਬਾਂ ਵੀ ਮੰਗਾ ਰਹੇ ਹੋ, ਇੱਕ ਇਹ ਕਿਤਾਬ ਮੰਗਾ ਲਓ। ਇਹ ਜ਼ਿਆਦਾ ਨਹੀਂ ਹੈਗਾ, 100 ਪੰਨੇ ਹੈਗੇ ਆ। ਜੇ ਤੁਹਾਡੀ 1% ਵੀ ਹੈਲਪ ਕਰ ਗਈ ਜਾਂ 5% ਵੀ ਹੈਲਪ ਕਰ ਗਈ, ਤਾਂ ਤੁਸੀਂ ਇਹ ਦੇਖ ਲਓ, 5 ਨੰਬਰ ਵੀ ਜ਼ਿਆਦਾ ਬਣ ਗਏ ਤਾਂ ਨੰਬਰਾਂ 'ਚ ਬਹੁਤ ਫਾਇਦਾ ਰਹਿੰਦਾ ਹੈ। 0.5 ਨਾਲ ਫਰਕ ਪੈ ਜਾਂਦਾ। ਮੈਂ ਤੁਹਾਨੂੰ ਐਗਜ਼ਾਮਪਲ ਦੇਣ ਲੱਗਾ, ਮੇਰੀ ਬੇਟੀ ਕਹਿੰਦੀ ਕਿ ਮੈਨੂੰ ਆਈਪੈਡ ਲੈ ਕੇ ਦਿਓ ਜੀ, ਹੈ ਨਾ। ਮੈਂ ਕਿਹਾ ਬੇਟਾ ਤੂੰ ਇੱਦਾਂ ਹੈ, ਤੇਰੇ 6 ਸਬਜੈਕਟ ਹੈ, 4 'ਚ ਮੈਨੂੰ 25-25 ਪੂਰੇ ਨੰਬਰ ਲਿਆ ਦੇ। ਕਹਿੰਦੀ ਕੋਈ ਗੱਲ ਨਹੀਂ, 3 'ਚ ਲੈ ਲਏ, 4th 'ਚ ਆਏ 24.5, ਰਹਿ ਗਈ 0.5 ਤੋਂ। ਆਈਪੈਡ ਤਾਂ ਗਿਆ ਉਹਦਾ, ਉਹ ਤਾਂ ਮੈਂ ਦੇਣਾ ਵੀ ਨਹੀਂ ਹੈਗਾ ਹੁਣ। ਲੇਕਿਨ ਤੁਸੀਂ, ਤੁਹਾਨੂੰ ਨੌਕਰੀ ਚਾਹੀਦੀ ਹੈ ਮਾਸਟਰ ਕੈਡਰ ਦੀ, ਤੁਹਾਡੇ ਵਾਸਤੇ 0.5 ਜਿਹੜੇ ਆਈਪੈਡ ਤੋਂ ਹਜ਼ਾਰਾਂ ਲੱਖਾਂ ਗੁਣਾ ਉੱਪਰ ਹੈਗੇ ਹੈ। ਐਂਡ ਟ੍ਰਾਈ ਫੋਰ ਦੈਟ, ਕਿ ਤੁਸੀਂ ਇੱਕ ਚੀਜ਼ ਨੂੰ, ਮਤਲਬ ਜਿਹੜੀ ਵੀ ਚੀਜ਼ ਤੁਹਾਡੀ ਹੈਲਪ ਕਰ ਸਕਦੀ ਹੈ ਤੁਹਾਡੀ ਤਿਆਰੀ ਵਿੱਚ, ਯੂ ਮਸਟ ਗੈਟ ਦੈਟ। ਨੈਕਸਟ ਮੈਂ ਇਹ ਬੋਲਾਂਗਾ ਕਿ ਇਹ ਵੀ ਮੈਨੂੰ ਹੁਣ ਦੇਖੋ ਸਲਾਹ ਆਈ ਹੈ, ਇੱਕ ਬੈਠੇ ਬੈਠੇ ਕੇ ਕਹਿ ਰਿਹਾ ਜੀ ਕਿ ਬੱਚਿਆਂ ਨੂੰ ਕਹੋ ਕਿ ਰੋਜ਼ ਸਵੇਰੇ ਜਾਂ ਸ਼ਾਮ ਨੂੰ ਕਿਸੇ ਵੀ ਟਾਈਮ ਗਰਾਊਂਡ ਦਾ ਚੱਕਰ ਮਾਰੋ, ਆਪਣੇ ਬਲੱਡ ਦੀ ਸਰਕੂਲੇਸ਼ਨ ਵਧੀਆ ਵਧਾਓ, ਦਿਮਾਗ ਚੱਲਦਾ ਹੈਗਾ, ਰਿਫਰੈਸ਼ ਹੋਣਾ ਚਾਹੀਦਾ ਹੈ। ਮੋਨੋਟੋਨਸ ਰੂਟੀਨ ਨਹੀਂ ਹੋਣਾ ਚਾਹੀਦਾ ਤੁਹਾਡਾ, ਤੁਸੀਂ ਬੈਠੇ ਹੋ ਬਸ, ਰੋਟੀ ਖਾਧੀ ਫਿਰ ਪੜ੍ਹਨ ਬਹਿ ਗਏ, ਠੀਕ ਹੈ, ਫਿਰ ਚਾਹ ਪੀ ਲਈ ਵਿੱਚ, ਫਿਰ ਕੌਫੀ ਦਾ ਵੱਡਾ ਮੱਗ ਭਰ ਕੇ ਬਹਿ ਗਏ ਅਤੇ ਪੜ੍ਹਨ ਬਹਿ ਗਏ। ਨਹੀਂ, ਦਿਸ ਇਜ਼ ਆਲਸੋ ਵਨ ਆਫ ਦਾ ਥਿੰਗਸ ਵਿਚ ਯੂ ਰਿਕੁਆਇਰ। ਗਰਾਊਂਡ ਜਾਓ, ਫਿਜ਼ੀਕਲ ਵਰਕਆਊਟ ਕਰੋ, ਜੇ ਨਹੀਂ ਜਾਣਾ ਸੈਰ ਕਰਨ ਚਲੇ ਜਾਓ, ਵਾਕ 'ਤੇ ਚਲੇ ਜਾਓ, ਕਿਤੇ ਕੋਠੇ 'ਤੇ ਛੱਤ 'ਤੇ ਚੜ੍ਹ ਕੇ 10 ਚੱਕਰ ਮਾਰ ਕੇ, ਪੌੜੀਆਂ 10 ਵਾਰ ਉੱਪਰ ਥੱਲੇ ਕਰਕੇ, ਤੁਸੀਂ ਇੱਕ ਵਾਰ ਫਰੈਸ਼ ਹੋ, ਸਰਕੂਲੇਸ਼ਨ ਵਧੀਆ ਕਰੋ, ਦੈਨ ਸਟਾਰਟ ਐਂਡ ਦੈਨ ਸੈੱਟ। ਆਪਣੇ ਕਿਸੇ ਨਾਲ ਦੇ ਕੰਪੀਟੀਟਰ ਜਿਹੜਾ ਤੁਹਾਡੇ ਨਾਲ ਦਾ ਤਿਆਰੀ ਕਰ ਰਿਹਾ, ਉਹਦੇ ਨਾਲ ਗੱਪਸ਼ੱਪ ਮਾਰੋ ਅਤੇ ਉਹਨੂੰ ਪੁੱਛੋ ਕਿ ਕਿਆ ਕਿਆ ਕਰ ਰਿਹਾ, ਕਿੱਦਾਂ ਕਿੱਦਾਂ ਕਰ ਰਿਹਾ ਹੈ। ਉਹ ਤੋਂ ਹੀ ਮੋਟੀਵੇਸ਼ਨ ਮਿਲੇਗੀ ਨਾ ਤੁਹਾਨੂੰ, ਜੇ ਤੁਹਾਨੂੰ ਜ਼ਿਆਦਾ ਜੇ ਫੈਕਟਰ, ਜੈਲਸ ਫੈਕਟਰ ਜ਼ਿਆਦਾ ਹੋਏਗਾ, ਤੁਸੀਂ ਉਸ ਤੋਂ ਵਧੀਆ ਪੜ੍ਹੋਗੇ, ਪੁੱਛੋ ਉਹਨੂੰ ਇੱਕ ਵਾਰ ਫੋਨ ਕਰਕੇ ਵੀ। ਨੈਕਸਟ ਟਿਪ ਹੈਗੀ ਹੈ ਕਿ ਦੇਖੋ ਜੀ, ਥਿਊਰੀ, ਇਹ ਮੇਰੀ ਪਰਸਨਲ ਰਾਏ ਵੀ ਹੈਗੀ ਹੈ ਕਿ ਅਗਰ ਤੁਸੀਂ ਇੱਕ ਸਬਜੈਕਟ ਨੂੰ 4 ਘੰਟੇ ਦੇ ਰਹੇ ਹੋ ਤਾਂ ਉਹਨੂੰ 1.5 ਘੰਟਾ ਥਿਊਰੀ ਨੂੰ 2.5 ਘੰਟੇ ਯੂ ਗਿਵ ਟੂ ਪ੍ਰੈਕਟਿਸ, ਪ੍ਰੈਕਟਿਸ, ਪ੍ਰੈਕਟਿਸ ਐਂਡ ਪ੍ਰੈਕਟਿਸ। ਔਰ ਇਹਦਾ ਸਿੱਧਾ ਰੂਲ ਹੈ, ਪੇਪਰ ਉਹਦਾ ਹੀ ਕੁਆਲੀਫਾਈ ਹੋਏਗਾ ਜਿਹੜਾ ਕੁਸ਼ਚਨ ਨੂੰ ਖੁਦ ਸੋਲਵ ਕਰੇਗਾ, ਨਾ ਕਿ ਦੂਜੇ ਤੋਂ ਪੁੱਛੇਗਾ। ਟ੍ਰਾਈ ਫੋਰ ਦਿਸ, ਦਿਸ ਇਜ਼ ਨੈਕਸਟ ਟਿਪ। ਔਰ ਇਸ ਤੋਂ ਇਲਾਵਾ ਫਾਈਨਲੀ ਮੈਂ ਇਹ ਕਹਾਂਗਾ ਕਿ ਜਿੰਨੇ ਮੌਕ ਟੈਸਟ ਤੁਸੀਂ ਦੇ ਸਕਦੇ ਹੋ ਮੈਕਸੀਮਮ, ਬਸ ਦੇ ਹੀ ਹੋ, ਰੁਕੋ ਮਤ। ਜੇ ਤੁਸੀਂ ਰੁਕ ਗਏ ਤਾਂ ਕਹਾਣੀ ਖਤਮ, ਰੁਕਣਾ ਨਹੀਂ।
ਤੁਸੀਂ ਤਿਆਰੀ ਰੱਖੋ ਆਪਣੀ ਅਤੇ ਆਪਣੇ ਟੈਸਟ ਜਿਹੜੇ ਹੈਗੇ ਜਿੰਨੇ ਹੋ ਸਕਦੇ ਉਹਨੇ ਦਿੰਦੇ ਜਾਓ, ਤੁਸੀਂ ਕੁਐਸਚਨ ਦੀ ਪ੍ਰੈਕਟਿਸ ਕਰਦੇ ਜਾਓ। ਅਤੇ ਫਾਈਨਲੀ ਮੈਂ ਕੰਕਲੂਡ ਇਹ ਕਰਾਂਗਾ ਕਿ ਮਾਸਟਰ ਕੈਡਰ ਦਾ ਐਗਜ਼ਾਮ ਹੈ ਪੜ੍ਹਾਈ ਦੇ ਹਿਸਾਬ ਨਾਲ ਸੌਖਾ ਕਿ ਤੁਹਾਨੂੰ ਆਉਂਦਾ ਹੋਏਗਾ, ਲੇਕਿਨ ਜਦੋਂ ਕੰਪੀਟੀਸ਼ਨ ਆਉਂਦਾ ਤਾਂ ਨਰਵਸਨੈਸ ਆਉਂਦੀ ਹੈ, ਸਿਲੇਬਸ ਜ਼ਿਆਦਾ ਹੈ ਅਤੇ ਥਿਊਰੀ ਨੂੰ ਘੱਟ ਦੇ ਟਾਈਮ ਦੇ ਕੇ। ਜਿਹੜੀ ਸੀਕਰੇਟ ਟਿਪ ਦਿੱਤੀ ਸੀ ਨਾ ਤੁਹਾਨੂੰ ਇੱਕ ਮੈਂ ਤੀਜੇ ਨੰਬਰ 'ਤੇ ਕਿ ਨਵੇਂ ਕੁਐਸਚਨ ਫਰੇਮ ਨਹੀਂ ਹੁੰਦੇ, ਇੱਧਰੋਂ ਉੱਧਰੋਂ ਆਉਂਦੇ ਆ ਕੁਐਸਚਨ, ਅਤੇ ਉਸ ਚੀਜ਼ 'ਤੇ ਤੁਸੀਂ ਗੌਰ ਫਰਮਾਇਓ ਅਤੇ ਤੁਸੀਂ ਕਿਆ ਕਰਨਾ ਕਿ ਤਿਆਰੀ ਕਰਕੇ ਫਟਾਫਟ ਇਸ ਚੀਜ਼ ਨੂੰ ਤੁਸੀਂ ਲੈ ਕੇ ਆਉਣਾ ਹੈ। ਮਤਲਬ ਤਿਆਰੀ ਕਰਨੀ ਹੈ, ਕੁਐਸਚਨ ਨਹੀਂ, ਕੁਐਸਚਨ ਦੀ ਪ੍ਰੈਕਟਿਸ ਬਹੁਤ ਜ਼ਿਆਦਾ ਕਰਨੀ ਹੈ, ਅਲਟੀਮੇਟਲੀ ਯੂ ਵਿਲ ਵਿਨ। ਸੋ ਮੇਰੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਆਲ ਦੀ ਬੈਸਟ, ਅਤੇ ਇਹੀ ਟਿਪਸ ਹੈ। ਅਗਲੇ ਵੀਡੀਓ ਦੇ ਵਿੱਚ ਜਦੋਂ ਵੀ ਮਿਲਾਂਗਾ ਤਾਂ ਤੁਹਾਡੇ ਵਾਸਤੇ ਇੱਕ ਵੀ ਵਿਲ ਗਿਵ ਯੂ ਗੁੱਡ ਨਿਊਜ਼ ਕਿ ਤੁਹਾਨੂੰ ਹੋਰ ਕਿਆ ਕਰਨਾ ਚਾਹੀਦਾ, ਕਿੱਦਾਂ ਕਰਨਾ ਚਾਹੀਦਾ। ਮਾਸਟਰ ਕੈਡਰ ਦੇ ਵੀਡੀਓਜ਼ ਆ ਰਹੀਆਂ ਹੈਗੀਆਂ, ਬੇਸਿਕ ਜਿਹੜੀ ਤੁਹਾਡੀ ਰਿਕੁਆਇਰਮੈਂਟ ਹੈ, ਵੀ ਆਰ ਆਲਵੇਜ਼ ਵਿਦ ਯੂ ਬੰਸਲ ਅਕੈਡਮੀ। ਦੇਖੋ ਆਪਣੇ ਬੱਚਿਆਂ ਨੂੰ ਤਾਂ 25-25, 30-30 ਹਜ਼ਾਰ ਕੁਐਸਚਨ ਦੇਣ ਨੂੰ ਅਸੀਂ ਤਿਆਰ ਬੈਠੇ ਹੋਏ ਹਾਂ ਸਾਰਿਆਂ ਨੂੰ। ਅਤੇ ਬੰਸਲ ਅਕੈਡਮੀ ਨੇ ਜੋ ਵੀ ਇੱਥੇ ਕੰਮ ਕਰਨਾ ਆਪਣੇ ਬੱਚਿਆਂ ਵਾਸਤੇ, ਅਸੀਂ ਪ੍ਰੋਜੈਕਟ ਕੋਆਰਡੀਨੇਟਰ ਅਸਾਈਨ ਕੀਤਾ ਹੋਇਆ, ਅਤੇ ਸਾਰਿਆਂ ਨੂੰ ਅਸੀਂ ਤਿਆਰੀ ਵਧੀਆ ਤੋਂ ਵਧੀਆ ਜਿਹੜੀ ਕਰਾਉਣੀ ਹੈ। ਅਤੇ ਉਹਦੇ 'ਚ ਸਾਡਾ ਇੱਕ ਮੋਟੋ ਇਹ ਰਹਿੰਦਾ ਕਿ ਅਸੀਂ ਜਿਹੜੀਆਂ ਬੇਸਿਕ ਟੈਕਨੀਕਸ ਤੁਹਾਨੂੰ ਵੀਡੀਓ ਥਰੂ ਦੱਸ ਰਿਹਾ ਸੀ ਆਪਣੇ ਬੱਚਿਆਂ 'ਤੇ ਵੀ ਇੰਪਲੀਮੈਂਟ ਕਰੀ ਦੀਆਂ, ਅਤੇ ਅਸੀਂ ਚਾਹੁੰਦੇ ਹਾਂ ਕਿ ਰਿਜ਼ਲਟ ਆਵੇ, ਰਿਜ਼ਲਟ ਆਵੇ, ਨੌਕਰੀ ਲੱਗੇ। ਅਤੇ ਸਾਡੀ ਟੈਕ ਐਪ ਹੈ, ਤੁਸੀਂ ਉਹਦੇ 'ਤੇ ਵੀ ਜੇ ਚਾਹੋ ਤਾਂ ਜੁਆਇਨ ਕਰ ਸਕਦੇ ਹੋ। ਪ੍ਰਮੋਟ ਮੈਂ ਪ੍ਰਮੋਟ ਤਾਂ ਕਰਨੀ ਹੈ, ਚਲੋ ਹੁਣ ਆਪਣੀ ਚੀਜ਼ ਹੈ, ਪ੍ਰਮੋਟ ਤਾਂ ਕਰਨੀ ਚਾਹੀਦੀ ਹੈ ਨਾ। ਟੈਕ ਐਪ ਹੈ, ਉਹ 'ਤੇ ਵੀ ਜਾਓ ਤੁਸੀਂ, ਉੱਥੋਂ ਤੁਸੀਂ ਟੈਸਟ ਸੀਰੀਜ਼ ਲੈ ਸਕਦੇ ਹੋ, ਮੈਕਸੀਮਮ ਕੁਐਸਚਨ ਦੀ ਪ੍ਰੈਕਟਿਸ ਕਰ ਸਕਦੇ ਹੋ, ਖੁੱਲ੍ਹੇ ਕੁਐਸਚਨ ਬੈਂਕ ਪਏ ਹੋਏ ਉੱਥੇ। ਬਾਕੀ ਕਿਤਾਬਾਂ, ਨੋਟਸ ਸਾਡੇ ਸਾਰੇ ਐਪਸ ਦੇ ਵਿੱਚ ਹੈਗੇ ਆ। ਅਸੀਂ ਦੋ ਤਰ੍ਹਾਂ ਦੇ ਨੋਟਸ ਪ੍ਰੋਵਾਈਡ ਕਰਦੇ ਹਾਂ ਬੱਚਿਆਂ ਨੂੰ, PDF ਨੋਟਸ ਹੈ, ਉਹ 'ਚ ਹਰ ਕੁਛ ਹੈ, ਇੱਕ ਹਾਰਡ ਕਾਪੀ ਨੋਟਸ ਹੈ ਉਹ ਅਲੱਗ ਹੈ, ਦੋਨੋਂ ਚੀਜ਼ਾਂ ਬੱਚਿਆਂ ਨੂੰ ਬੈਨੀਫਿਟ ਮਿਲਦਾ ਉਸ ਚੀਜ਼ ਦਾ। ਤਿਆਰੀ ਕਰਨ ਵਾਸਤੇ ਜੇ ਤੁਸੀਂ ਬੰਸਲ ਅਕੈਡਮੀ ਨੂੰ ਅਪਰੋਚ ਕਰਦੇ ਹੋ ਤਾਂ ਸਾਡਾ ਨੰਬਰ 9216090169 ਜਾਂ 9056820014 ਸਾਡੇ ਨੰਬਰ ਹੈ। ਤੁਸੀਂ ਕਦੇ ਵੀ ਕਾਲ ਕਰੋ, ਕੋਈ ਵੀ ਪਰੇਸ਼ਾਨੀ, ਕੋਈ ਗਾਈਡੈਂਸ ਲੈਣ ਵਾਸਤੇ ਫੋਨ ਕਰ ਲਓ, ਕੋਈ ਦਿੱਕਤ ਨਹੀਂ ਹੈ। ਵੀ ਆਰ ਆਲਵੇਜ਼ ਵਿਦ ਯੂ। ਤੁਹਾਡਾ ਪੇਪਰ ਸਾਡੀ ਜ਼ਿੰਮੇਵਾਰੀ। ਥੈਂਕ ਯੂ ਵੈਰੀ ਮੱਚ।